ਯਿਸੂ ਤੇ ਉਸ ਦੇ ਸ਼ਾਗਿਰਦ ਯਹੂਦੀਆ ਤੋਂ ਗਲੀਲ ਜਾ ਵੰਡੇ ਸਨ। ਗਲੀਲ ਜਾਵਨ ਵਾਸਤੇ ਸਾਮਰੀਆ ਤੋਂ ਹੋ ਕੇ ਜਾਣਾ ਪੈਂਦਾ ਏ, ਪਰ ਯਹੂਦੀ ਸਾਮਰੀਆ ਨੂੰ ਨਾਪਾਕ ਤੇ ਗੈਰ ਯਹੂਦੀ ਮੰਨਦੇ ਸਨ। ਇਸ ਲਈ ਉਹ ਦੂਜੇ ਰਾਹ ਤੋਂ ਜਾਂਦੇ ਸਨ, ਪਰ ਯਿਸੂ ਉਸੇ ਰਾਸਤੇ ਤੋਂ ਹੀ ਜਾਣਾ ਚਾਹੁੰਦਾ ਸੀ। ਜਿਸ ਵੇਲੇ ਉਹ ਥੱਕ ਗਿਆ ਤੇ ਉਹ ਇੱਕ ਖੂਹ ਦੇ ਕੰਢੇ ਬਹਿ ਗਿਆ, ਤੇ ਇਹ ਦੁਪਹਿਰ ਦਾ ਵੇਲਾ ਸੀ। ਇੱਕ ਸਾਮਰੀ ਬੀਬੀ ਖੂਹ ਤੇ ਪਾਣੀ ਭਰਨ ਆਈ ਤੇ ਯਿਸੂ ਨੇ ਉਹਨੂੰ ਫਰਮਾਇਆ, ਬੀਬੀ, ਮੈਨੂੰ ਪਾਣੀ ਪੀਵਨ ਨੂੰ ਦੇ। ਬੀਬੀ ਨੇ ਉਹਦੇ ਵੱਲ ਵੇਖਿਆ ਤੇ ਆਖਿਆ ਕਿ ਕੀ ਤੂੰ ਯਹੂਦੀ ਨਹੀਂ ਤੇ ਨਾਲੇ ਮੈਂ ਸਾਮਰੀ ਹਾਂ, ਤੂੰ ਮੇਰੇ ਕੋਲੋਂ ਪਾਣੀ ਕਿਉਂ ਮੰਗਣ ਡਿਆ ਵੇਂ? ਯਿਸੂ ਨੇ ਜਵਾਬ ਵਿੱਚ ਫਰਮਾਇਆ ਕਿ ਜੇ ਤੂੰ ਜਾਣਦੀ ਕਿ ਜਿਹੜਾ ਤੇਰੇ ਕੋਲੋਂ ਪਾਣੀ ਮੰਗਣ ਡਿਆ ਏ ਉਹ ਕੀ ਕੁਝ ਕਰ ਸਕਦਾ ਏ ਤੇ ਤੂੰ ਉਹਦੇ ਕੋਲੋਂ ਮੰਗਦੀ ਤੇ ਉਹ ਤੈਨੂੰ ਹਯਾਤੀ ਦਾ ਪਾਣੀ ਦਿੰਦਾ। ਬੀਬੀ ਨੇ ਆਖਿਆ, ਰੱਬੀ, ਤੇਰੇ ਕੋਲ ਖੂਹ ਤੋਂ ਪਾਣੀ ਕੱਢਣ ਵਾਸਤੇ ਕੁਝ ਵੀ ਨਹੀਂ ਏ ਤੇ ਖੂਹ ਡੂੰਘਾ ਏ, ਇਸ ਵਾਸਤੇ ਤੂੰ ਹਮੇਸ਼ਾ ਦੀ ਹਯਾਤੀ ਦਾ ਪਾਣੀ ਕਿੱਥੋਂ ਕੱਢੇਗਾ? ਕੀ ਤੂੰ ਸਾਡੇ ਪਿਓ ਯਾਕੂਬ ਨਾਲੋਂ ਵੱਡਾ ਏ ਜਿਹਨੇ ਸਾਨੂੰ ਇਹ ਖੂਹ ਦਿੱਤਾ? ਯਿਸੂ ਨੇ ਫਰਮਾਇਆ ਕਿ ਜਿਹੜਾ ਇਹ ਪਾਣੀ ਪੀਏਗਾ ਉਹਨੂੰ ਫੇਰ ਤਰੇ ਲੱਗੇਗੀ, ਪਰ ਜਿਹੜਾ ਉਸ ਪਾਣੀ ਤੋਂ ਪੀਏਗਾ ਜਿਹੜਾ ਮੈਂ ਦੇਵਾਂਗਾ ਉਹਨੂੰ ਕਦੀ ਵੀ ਤਰੇ ਨਾ ਲੱਗੇਗੀ। ਜਿਹੜਾ ਪਾਣੀ ਮੈਂ ਦੇਣਾ ਵਾ ਉਹ ਚਸ਼ਮਾ ਬਣ ਜਾਂਦਾ ਏ ਤੇ ਨਾਲੇ ਹਮੇਸ਼ਾ ਦੀ ਹਯਾਤੀ ਰੱਖਦਾ ਏ। ਬੀਬੀ ਨੇ ਆਖਿਆ, ਐ ਖੁਦਾਵੰਦ, ਮੈਨੂੰ ਉਹ ਪਾਣੀ ਦੇ ਤਾਂ ਕਿ ਮੈਂ ਦੁਬਾਰਾ ਪਿਆਸੀ ਨਾ ਹੋਵਾਂ ਤੇ ਨਾ ਹੀ ਖੂਹ ਤੇ ਦੁਬਾਰਾ ਪਾਣੀ ਭਰਨ ਆਵਾਂ। ਯਿਸੂ ਨੇ ਫਰਮਾਇਆ, ਪਹਿਲੇ ਆਪਣੇ ਖਾਵੰਦ ਨੂੰ ਲੈ ਕੇ ਆ। ਉਹਨੇ ਜਵਾਬ ਦਿੱਤਾ ਕਿ ਮੇਰਾ ਖਾਵੰਦ ਨਹੀਂ ਹੈ। ਯਿਸੂ ਨੇ ਫਰਮਾਇਆ ਕਿ ਤੂੰ ਬਿਲਕੁਲ ਸੱਚ ਆਖਿਆ ਏ ਕਿ ਤੇਰਾ ਸ਼ੋਹਰ ਨਹੀਂ ਹੈ, ਇਸ ਵਾਸਤੇ ਕਿ ਤੇਰੇ 5 ਸ਼ੋਹਰ ਨੇ ਤੇ ਜਿਹਦੇ ਨਾਲ ਤੂੰ ਹੁਣ ਰਹਿਣ ਡਈ ਏ ਉਹ ਤੇਰਾ ਸ਼ੋਹਰ ਨਹੀਂ ਹੈ। ਉਹਨੇ ਜਵਾਬ ਦਿੱਤਾ ਕਿ ਰੱਬੀ, ਮੈਂ ਸਮਝ ਗਈ ਹਾਂ ਕਿ ਤੂੰ ਨਬੀ ਹੈ। ਸਾਡੇ ਵਡੇਰਿਆਂ ਨੇ ਖੁਦਾ ਦੇ ਪਹਾੜ ਤੇ ਇਬਾਦਤ ਕੀਤੀ, ਪਰ ਤੁਸੀਂ ਯਹੂਦੀ ਕਹਿੰਦੇ ਹੋ ਕਿ ਸਾਨੂੰ ਯਰੂਸ਼ਲਮ ਵਿੱਚ ਖੁਦਾ ਦੀ ਇਬਾਦਤ ਕਰਨੀ ਚਾਹੀਦੀ ਹੈ। ਯਿਸੂ ਨੇ ਫਰਮਾਇਆ, ਬੀਬੀ, ਮੇਰਾ ਯਕੀਨ ਕਰ ਕਿ ਉਹ ਵੇਲਾ ਆਂਦਾ ਏ ਜਦੋਂ ਨਾ ਪਹਾੜ ਤੇ ਨਾ ਯਰੂਸ਼ਲਮ ਵਿੱਚ ਖੁਦਾ ਦੀ ਬੰਦਗੀ ਕੀਤੀ ਜਾਵੇਗੀ, ਇਸ ਵਾਸਤੇ ਕਿ ਖੁਦਾ ਰੂਹ ਹੈ, ਜਿਹੜੇ ਉਹਦੀ ਇਬਾਦਤ ਕਰਨਗੇ ਔਰ ਰੂਹ ਤੇ ਸੱਚਾਈ ਦੇ ਨਾਲ ਕਰਨਗੇ। ਬੀਬੀ ਨੇ ਆਖਿਆ ਕਿ ਮੈਂ ਜਾਣਦੀ ਹਾਂ ਕਿ ਮਸੀਹਾ ਆਵੇਗਾ ਤੇ ਨਾਲੇ ਸਾਨੂੰ ਸਭ ਕੁਝ ਦੱਸੇਗਾ। ਉਹਨੇ ਫਰਮਾਇਆ, ਮੈਂ ਹੀ ਹਾਂ ਜਿਹੜਾ ਤੇਰੇ ਨਾਲ ਗੱਲਾਂ ਕਰਦਾ ਏ। ਉਸ ਵੇਲੇ ਤੱਕ ਸ਼ਾਗਿਰਦ ਜਿਹੜੇ ਪਿੰਡ ਵਿੱਚੋਂ ਖਾਣਾ ਲੈਣ ਗਏ ਸਨ ਵਾਪਸ ਆ ਗਏ ਤੇ ਉਹਨੂੰ ਉਸ ਬੀਬੀ ਦੇ ਨਾਲ ਗੱਲਾਂ ਕਰਦਿਆਂ ਵੇਖ ਕੇ ਹੈਰਾਨ ਹੋਏ। ਉਸ ਬੀਬੀ ਨੇ ਆਪਣਾ ਭਾਂਡਾ ਉੱਥੇ ਹੀ ਛੱਡਿਆ ਤੇ ਲੋਕਾਂ ਨੂੰ ਦੱਸਣ ਵਾਸਤੇ ਦੌੜੀ ਤੇ ਆਓ ਤੇ ਵੇਖੋ ਕਿ ਉਹ ਬੰਦਾ ਜਿਸਨੇ ਮੈਨੂੰ ਮੇਰੇ ਬਾਰੇ ਵਿੱਚ ਸਭ ਦੱਸਿਆ ਏ, ਕੀ ਉਹ ਮਸੀਹਾ ਏ? ਸ਼ਹਿਰ ਦੇ ਲੋਕੀ ਆਏ ਤੇ ਯਿਸੂ ਨੂੰ ਆਖਣ ਲੱਗੇ ਕਿ ਉਹ ਕੁਝ ਦੇਰ ਹੋਰ ਉਹਨਾਂ ਦੇ ਨਾਲ ਰਵੇ। ਇਸ ਵੇਲੇ ਦੇ ਦੌਰਾਨ ਬੜੇ ਸਾਰੇ ਲੋਕੀ ਉਹਦੇ ਉੱਤੇ ਈਮਾਨ ਲੈ ਆਏ। ਉਹਨਾਂ ਨੇ ਇਕਰਾਰ ਕੀਤਾ ਕਿ ਹੁਣ ਅਸੀਂ ਜਾਣ ਗਏ ਹਾਂ ਕਿ ਉਹ ਸੱਚ ਵਿੱਚ ਦੁਨੀਆ ਨੂੰ ਬਚਾਵੇਗਾ। ਅਸੀਂ ਇਸ ਕਹਾਣੀ ਤੋਂ ਸਾਮਰੀ ਬੀਬੀ ਦੇ ਬਾਰੇ ਕੀ ਜਾਣਦੇ ਹਾਂ? ਯਿਸੂ ਨੇ ਉਹਦੇ ਨਾਲ ਕਿਉਂ ਤੇ ਕਿਸ ਮਕਸਦ ਵਾਸਤੇ ਗੱਲ ਕੀਤੀ? ਸਾਮਰੀ ਬੀਬੀ ਆਮ ਪਾਣੀ ਬਾਰੇ ਗੱਲ ਕਰਨ ਡਈ ਸੀ, ਪਰ ਯਿਸੂ ਨੇ ਹਮੇਸ਼ਾ ਦੀ ਹਯਾਤੀ ਦੇ ਪਾਣੀ ਦੀ ਗੱਲ ਕੀਤੀ। ਇਸ ਗੱਲ ਤੋਂ ਉਹਦਾ ਕੀ ਮਤਲਬ ਸੀ? ਸਾਮਰੀ ਬੀਬੀ ਨੇ ਉਸ ਆਦਮੀ ਦੇ ਬਾਰੇ ਵਿੱਚ ਜਿਹੜਾ ਉਹਦੇ ਨਾਲ ਗੱਲਾਂ ਕਰਨ ਡਿਆ ਸੀ ਕੀ ਦਰਿਆਫਤ ਕੀਤਾ? ਜਿਸ ਵੇਲੇ ਉਹਨੂੰ ਪਤਾ ਚੱਲਿਆ ਕਿ ਉਹ ਕੌਣ ਹੈ ਤੇ ਫਿਰ ਉਹਦਾ ਕੀ ਰੱਦੇ ਅਮਲ ਸੀ? ਯਿਸੂ ਨੇ ਸਾਮਰੀ ਬੀਬੀ ਨੂੰ ਪ੍ਰਸਤਿਸ਼ ਦੇ ਬਾਰੇ ਵਿੱਚ ਦੱਸਿਆ। ਉਸ ਦੇ ਮੁਤਾਬਿਕ ਸੱਚੀ ਪ੍ਰਸਤਿਸ਼ ਕਿਹੜੀ ਹੈ?